अमृतसर तो आया एक सनसनीखेज मामला सामने, जिथे कि एक सनकी प्रेमी दे वलो एक लड़की दे घर अंदर दाखिल होके उसके उपर गोलियां दी बौछार कर दी। जी हाँ, मामला अमृतसर दे फ्रेंड्स कलोनी का थोड़े नाल सांझा कर रहे हैं, जिथे कि अमोल कौर नाम दी लड़की दे उपर उसके ही सनकी आशिक दे वलो प्रेमी दे वलो गोलियां चला दित्तियां जांदियां ने। उस वक्त लड़की घर दे विच इकल्ली हुंदी है, जिवें ही दरवाजे दे खटकन दी आवाज़ आउंदी है, तुरंत ही जिवें ही दरवाजा खोलिया जाता है उसका प्रेमी दरवाजे से मौजूद होता है। जानकारी यह भी सांझी कर दें कि यह लड़का लगातार कई महीनों तो इस लड़की नू तंग ते परेशान कर रहा है। हालांकि लड़की दे वलों अपने परिवारिक मैंबरों इस बाबत पूरी जानकारी सांझी की सी, ते मामला कुछ महीने पहला पुलिस स्टेशन भी पहुँच चुका सी, पर पुलिस ने सिर्फ तो सिर्फ FIR दर्ज करके मामले नू रफा दफा कर दिता सी। ते दूजे पासे मौका पाके लड़के दे वलों घर दे विच फोन किया जाता है कि मैं ਤੁਹਾਡੀ ਲੜਕੀ ਦੇ ਨਾਲ ਬਹੁਤ ਵੱਡਾ ਕਾਂਡ ਕਰਨ ਜਾ ਰਿਹਾ, ਤੁਸੀਂ ਰੋਜ਼ ਗਾਰਡਨ ਕੋਈ ਜਗ੍ਹਾ ਦੱਸਦਾ ਹੈ ਕਿ ਇਸ ਪਾਰਕ ਦੇ ਵਿੱਚ ਆ ਕੇ ਮੈਨੂੰ ਮਿਲੋ। ਅਤੇ ਜਿਵੇਂ ਹੀ ਪਰਿਵਾਰਕ ਮੈਂਬਰ ਸਾਰੇ ਦੇ ਸਾਰੇ ਉਸ ਦੱਸੀ ਹੋਈ ਜਗ੍ਹਾ 'ਤੇ ਪੁੱਜ ਜਾਂਦੇ ਨੇ, ਅਤੇ ਲੜਕਾ ਇੰਨਾ ਸ਼ਾਤਰ ਨਿਕਲਦਾ ਹੈ ਕਿ ਉਹ ਉਸ ਪਾਰਕ ਦੇ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਉਸ ਲੜਕੀ ਦੇ ਕੋਲ ਪਹੁੰਚ ਜਾਂਦਾ ਹੈ, ਜਿੱਥੇ ਕਿ ਉਹ ਇਕੱਲੀ ਘਰ ਦੇ ਵਿੱਚ ਮੌਜੂਦ ਹੁੰਦੀ ਹੈ। ਘਰਦਿਆਂ ਨੂੰ ਇਸ ਬਾਬਤ ਪਿਣਕ ਵੀ ਨਹੀਂ ਚਲਦੀ ਕਿ ਲੜਕੇ ਨੇ ਪੂਰੀ ਪੂਰੀ ਪਲੈਨਿੰਗ ਰਚੀ ਹੋਈ ਸੀ, ਸਾਜਿਸ਼ ਸੀ, ਜਿਸ ਦਾ ਸ਼ਿਕਾਰ ਪਰਿਵਾਰਕ ਮੈਂਬਰ ਹੋ ਜਾਂਦੇ ਨੇ। ਉਹ ਪਹੁੰਚ ਜਾਂਦੇ ਨੇ ਪਾਰਕ 'ਤੇ, ਦੂਜੇ ਪਾਸੇ ਲੜਕਾ ਘਰ ਦੇ ਅੰਦਰ ਦਾਖਲ ਹੋ ਜਾਂਦਾ, ਜਿੱਥੇ ਕਿ ਲੜਕੀ ਇਕੱਲੀ ਮੌਜੂਦ ਹੁੰਦੀ ਹੈ। ਲੜਕੀ ਦੇ ਮਿਲੀ ਜਾਣਕਾਰੀ ਦੇ ਮੁਤਾਬਿਕ 2 ਤੋਂ 3 ਗੋਲੀਆਂ ਲੱਗੀਆਂ ਨੇ। ਇਸ ਵਕਤ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ। ਅੰਮ੍ਰਿਤਸਰ ਦੇ ਸਿਵਲ ਹੌਸਪੀਟਲ ਦੇ ਵਿੱਚ ਲੜਕੀ ਦਾ ਇਲਾਜ ਹੋ ਰਿਹਾ ਹੈ। ਇਸ ਬਾਬਤ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਹੈ, ਇੱਕ ਵਾਰ ਉਹਨਾਂ ਦੀ ਰੋਕ ਕਰਦੇ ਹਾਂ। ਉਹ ਅਮੋਲਦੀਪ ਕੌਰ ਹੈ। ਅਮੋਲਦੀਪ ਨੂੰ ਗੋਲੀਆਂ ਕਿੰਨੀਆਂ ਲੱਗੀਆਂ ਨੇ? ਇਹ ਚੀਜ਼ ਦਾ ਨਹੀਂ ਪਤਾ ਕਿੰਨੀਆਂ ਲੱਗੀਆਂ। ਅੱਛਾ, ਤੁਸੀਂ ਕੀ ਲੱਗਦੇ ਹੋ ਅਮੋਲਦੀਪ ਦੇ? ਮੈਂ ਗ੍ਰੈਂਡਫਾਦਰ ਹਾਂ ਉਹਦਾ। ਅੱਛਾ, ਹੋਇਆ ਕੀ ਸੀ ਤੁਹਾਡਾ ਵਿਸਥਾਰ 'ਚ ਦੱਸੋ। ਹੈਂ, ਹੋਇਆ ਕੀ ਸੀ, ਕਿਉਂ ਗੋਲੀ ਮਾਰੀ ਉਹਨੇ? ਉਹ ਇਹਦਾ ਕੋਈ ਲੜਕੀ ਦਾ ਪਿੱਛਾ ਕਰਦਾ ਹੁੰਦਾ ਸੀ, ਲੜਕੀ ਨੂੰ ਬਲੈਸਨੈਸੀ ਕਰਦੀ ਅਤੇ ਜ਼ਬਰਦਸਤੀ ਕਰਦਾ ਹੁੰਦਾ ਸੀ। ਹਾਂ, ਮੇਰਾ ਲੜਕੇ ਨੇ ਅਸੀਂ ਜਾ ਕੇ ਇਹਨਾਂ ਨੂੰ ਆਖਿਆ ਵੀ ਬੰਦੇ ਬਣ ਜਾਓ, ਅਤੇ ਇਹਦੀ ਪੁਲਿਸ ਵਿੱਚ ਗਪਿਆਲੇ ਚੌਂਕੀ 'ਚ ਵੀ ਇਹਦੀ ਦਿੱਤੀ ਦਰਖਾਸਤ। ਉੱਥੇ ਪਿਓ ਪੁੱਤਾਂ ਨੇ ਮਾਫ਼ੀ ਮੰਗੀ ਆ ਵੀ ਇਹ ਦੋਵਾਂ ਨਹੀਂ ਕਰਦਾ, ਪਰ ਇਹ ਫਿਰ ਨਹੀਂ ਹਟਿਆ। ਫਿਰ ਅਸੀਂ ਉਹ ਲਾਗੇ ਜਿੱਥੇ ਰਹਿੰਦਾ ਹੁੰਦਾ ਕਿਰਾਏ ਦੇ ਉੱਤੇ, ਅਤੇ ਉੱਥੇ ਜਾ ਕੇ ਇਹਦੀ ਮਾਤਾ ਨੂੰ ਸੱਦਿਆ ਵੀ ਇਹ ਬੱਚੇ ਨੂੰ ਆਪਣੇ ਨੂੰ ਡੱਕੋ, ਅਤੇ ਉਹ ਜਿਹੜੀ ਮਾਤਾ ਜਿਹੜੀ ਆ ਉਹ ਉਲਟਾ ਜਿਹੜੀ ਆ ਸਾਡੇ ਦੇ ਉੱਤੇ ਲੜਾਈ ਉਹਨੇ ਸ਼ੁਰੂ ਕਰ ਦਿੱਤੀ। ਪਾਪਾ ਜੀ, ਕੋਈ ਲੜਕੀ ਦੇ ਨਾਲ ਪਹਿਲਾਂ ਕੋਈ ਦੋਸਤੀ ਤਾਂ ਨਹੀਂ ਹੈਗੀ ਸੀ ਇਹਨਾਂ ਦੀ? ਹੈਗੀ ਸੀ ਦੋਸਤੀ? ਹੋਰ ਕੀ ਪਤਾ, ਫਿਰ ਹੋਣੀ ਸਾਨੂੰ ਨਹੀਂ ਇਸ ਚੀਜ਼ ਦਾ ਪਤਾ, ਪਸੰਦ ਇਹ ਪਤਾ ਵਾ ਫਿਰ ਹੈਗੇ ਸੀ ਅਤੇ ਸੀ ਨਾ ਇਤਨਾ, ਅਤੇ ਉਹ ਮੁੜ ਕੇ ਇਹਨੂੰ ਇਹਦੀਆਂ ਐਪਟਾਂ ਵੇਖ ਕੇ ਉਹ ਤਾਂ ਬੜੇ ਚਿਰ ਦੀ ਛੱਡ ਗਈ ਆ ਜੀ। ਪਰ ਇਹ ਬੰਦਾ ਜਿਹੜਾ ਕਹਿੰਦੀ ਉਹਨੇ ਪਿੱਛਾ ਨਹੀਂ ਇਹਦਾ ਛੱਡਿਆ, ਇੰਨਾ ਕੁਛ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਕਹਿੰਦੀ ਬਹੁਤ। ਪੁਲਿਸ ਨੇ ਕਾਰਵਾਈ ਕੀ ਕੀਤੀ? ਮੇਰਾ ਲੜਕਾ ਤੇ ਅਜੇ ਅੰਦਰ ਹੈ 307 'ਚ। ਨਹੀਂ, ਪੁਲਿਸ ਕਾਰਵਾਈ ਕਰਦੀ ਵੀ ਹੁਣ ਕੋਈ ਉਸ ਬੰਦੇ ਉੱਤੇ ਕਾਬੂ ਕੀਤਾ? ਉੱਥੇ ਘਰ ਆਈ ਸੀ ਪੁਲਿਸ, ਮੈਂ ਉਹਨੂੰ ਸਭ ਕੁਝ ਦੱਸ ਦਿੱਤਾ ਸੀ, ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਵਾ। ਹੋਇਆ ਸਰ, ਅਸੀਂ ਨਾ ਮਤਲਬ ਕਿ ਇਹ ਮੁੰਡਾ ਜਿਹੜਾ ਨਾ ਰਾਜਪਿੰਦਰ, ਲੜਕੀ ਤੁਹਾਡੀ ਨੂੰ ਪਹਿਲੇ ਆ ਦੱਸੋ, ਗੋਲੀ ਵੱਜੀ ਕੀ ਹੋਇਆ? ਗੋਲੀ ਵੱਜੀ ਉਹਨੂੰ, ਕਿਹੜੀ ਲੜਕੀ, ਨਾਂ ਕੀ ਲੜਕੀ ਦਾ? ਅਮੋਲਦੀਪ ਕੌਰ। ਹਾਂ, ਅਮੋਲਦੀਪ ਨੂੰ ਗੋਲੀ ਵੱਜੀ, ਕਿੰਨੀਆਂ ਗੋਲੀਆਂ ਲੱਗੀਆਂ? ਉਹਨੂੰ ਹੁਣ ਤਿੰਨ ਲੱਗੀਆਂ ਨੇ ਜਾਂ 2 ਲੱਗੀਆਂ, ਡਾਕਟਰ ਸਾਹਿਬ ਦੱਸਣਗੇ। ਅੱਛਾ, ਕਿੰਨੇ ਮਾਰੀ ਗੋਲੀ? ਇਹ ਰਾਜਪਿੰਦਰ ਸਿੰਘ ਨੇ ਮਾਰੀ ਆ, ਇਹਦੇ ਨਾਲ ਸਾਡਾ ਪਹਿਲਾਂ ਵੀ ਝਗੜਾ ਚੱਲਦਾ ਰਾਜਪਿੰਦਰ ਸਿੰਘ ਦੇ ਨਾਲ। ਰਾਜਪਿੰਦਰ ਸਿੰਘ ASI ਅਮਰਜੀਤ ਸਿੰਘ ਆ, ਪੁਲਿਸ ਲਾਈਨ ਦੇ ਵਿੱਚ ਲੱਗਾ। ਅੱਛਾ, ਇਹ ਦੋਵੇਂ ਪਿਓ ਪੁੱਤ ਜਿਹੜੇ ਆ, ਮਤਲਬ ਕਿ ਤੁਸੀਂ ਕਿਸੇ ਨੂੰ ਵੀ ਪੁੱਛ ਕੇ ਵੇਖ ਲਿਓ ਉਹਦੇ ਬਾਰੇ ਵੀ ਇਹ ਦੋਵੇਂ ਗੰਦੇ ਨੇ ਸਾਰੇ ਸਾਰੀ, ਮਤਲਬ ਕਿ ਇਹਨਾਂ ਨੂੰ ਪੁਲਿਸ ਵਾਲਾ ਵੀ ਕੋਈ ਫੋਨ ਕਰਦਾ ਨਾ ਇਹਨਾਂ ਨੂੰ? ਪੁਲਿਸ ਦਾ ਕੰਮ ਸਿਰਫ ਇੰਨਾ ਕੁ ਆ, ਅਸੀਂ ਮਹੀਨਾ ਹੋ ਗਿਆ, ਡੇਢ ਮਹੀਨਾ ਹੋ ਗਿਆ, ਅਸੀਂ ਪੁਲਿਸ ਵਾਲਿਆਂ ਨੂੰ ਕਹਿਣ ਰਹੇ ਹਾਂ ਵੀ ਇਹ ਮੁੰਡਾ ਧਮਕੀਆਂ ਦੇਣ ਡਿਆ, ਇਹਦੀ ਗ੍ਰਿਫਤਾਰੀ ਕਰੋ। ਅੱਛਾ, ਧਮਕੀ ਦਿੰਦਾ ਕਿਉਂ, ਕਾਰਨ ਕੀ ਸੀ, ਕਿਉਂ ਗੋਲੀ ਮਾਰੀ? ਇਹ ਸਰ ਪਹਿਲਾਂ ਵੀ ਬੇਟੀ ਨੂੰ ਤੰਗ ਪਛਾਣ ਬਹੁਤ ਕਰਦਾ ਰਿਹਾ ਵਾ। ਕੀ ਕਹਿੰਦਾ ਸੀ? ਠੀਕ ਆ ਜੀ, ਇਹ ਫਿਰ ਅਸੀਂ ਦਰਖਾਸਤ ਦਿੱਤੀ ਆਪਣੇ ਗੁਮਟਾਲੇ ਚੌਂਕੀ 'ਚ, ਛੇੜਛਾੜ ਕਰਦਾ ਇਹ, ਗੁਮਟਾਲੇ ਚੌਂਕੀ 'ਚ ਅਸੀਂ ਦਰਖਾਸਤ ਦਿੱਤੀ, ਉੱਥੇ ਪਿਓ ਵੀ ਮਾਫ਼ੀਨਾਮਾ ਮੰਗ ਕੇ ਗਿਆ, ਪਿਓ ਨੇ ਮਾਫ਼ੀਨਾਮਾ ਮੰਗਿਆ, ਪਰ ਇਹ ਮੁੰਡਾ ਫਿਰ ਨਹੀਂ ਹਟਿਆ। ਅੱਛਾ ਜੀ, ਫਿਰ ਇਹ ਜਿੱਥੇ ਰੈਂਟ 'ਤੇ ਰਹਿੰਦੇ ਸੀ ਉਹਦੇ ਲਾਗੇ ਸਾਡੇ ਰੈਲੇਟਿਵ ਵੀ, ਅਸੀਂ ਉਹਨਾਂ ਦੇ ਘਰ ਜਾ ਕੇ ਇਹਨੂੰ ਸਮਝਾਉਣ ਗਏ ਹਾਂ, ਅਤੇ ਜਦੋਂ ਸਮਝਾ ਕੇ ਬਾਹਰ ਨਿਕਲੇ ਤਾਂ ਇਹਨਾਂ ਸਾਡੇ ਨਾਲ ਝਗੜਾ ਕਰ ਲਿਆ। ਉਹ ਇਹ ਜਿਹੜੀ ਹੁੰਦੀ ਆ ਰਸੋਈ 'ਚ ਵਰਤਣ ਵਾਲੀ ਜਿਹੜੀ ਚਾਕੂ ਹੁੰਦਾ ਨਾ, ਇਹ ਦੋਵੇਂ ਪਿਓ ਪੁੱਤ ਲੈ ਕੇ ਤਾਂ ਸਾਡੇ ਬੰਦੇ ਨੂੰ ਪੈ ਗਏ, ਉੱਥੇ ਹੱਥੋਂ ਪਾਈ ਦੇ ਵਿੱਚ ਇਹ ਮੁੰਡੇ ਦੇ ਕਿਰਚ ਵੱਜ ਗਈ, ਚਾਕੂ ਵੱਜ ਗਿਆ। ਅੱਛਾ, ਠੀਕ ਹੈ ਜੀ। ਉਸ ਤੋਂ ਬਾਅਦ 307 ਦੇ ਵਿੱਚ ਸਾਡਾ ਜਿਹੜਾ ਬੇਟੀ ਦਾ ਜਿਹੜਾ ਫਾਦਰ ਵਾ ਉਹ ਅੰਦਰ ਵਾ, 10 ਮਹੀਨੇ ਨੂੰ, 10.5 ਮਹੀਨੇ ਨੂੰ ਹੋ ਗਿਆ ਅੰਦਰ। ਪੁਰਾਣੀ ਗੱਲ ਹੋ ਗਈ ਨਾ, ਤੇ ਹਾਂਜੀ ਅੱਜ ਸਾਰੇ ਇਹ ਮਤਲਬ ਕਿ ਮਹੀਨਾ ਹੀ ਹੋ ਗਿਆ ਵਾ ਲਗਾਤਾਰ ਧਮਕੀਆਂ ਦੇਣ ਡਿਆ, ਅੱਜ ਵੀ ਕੱਲ੍ਹ ਵੀ, ਇਹ ਕੁੜੀ ਨੇ ਜੇ ਕਦੇ ਸਕੂਲ ਜਾਂਦੀ ਆ ਜਾਂ ਛੱਡਣ ਜਾਂਦੀ ਬੇਟੀ ਨੂੰ, ਤੇ ਇਹ ਉਹਦੇ ਮਗਰ ਪਿੱਛਾ ਕਰਦਾ, ਅੱਜ ਵੀ ਸਵੇਰੇ ਆਇਆ ਵਾ ਪਿੱਛਾ ਕੀਤਾ ਇਹਦਾ। ਫਿਰ ਇਹਨੇ 2 ਵਜੇ ਫੋਨ ਕੀਤਾ, ਇਹਨੇ ਸਾਨੂੰ 2 ਵਜੇ ਬੇਟੀ ਦੀ ਮੰਮੀ ਦੇ ਨੰਬਰ 'ਤੇ ਫੋਨ ਕੀਤਾ ਵੀ ਅੱਜ ਮੈਂ ਕੋਈ ਨਾ ਕੋਈ ਕੰਮ ਕਰ ਦੇਣਾ ਵਾ,
ਤੇ ਮੈਨੂੰ ਆ ਝੰਡੇ ਦੇ ਲੱਗ ਗਿਆ ਜਿਹੜਾ ਝੰਡਾ ਨਹੀਂ ਆਪਣੇ ਰੋਜ਼ ਗਾਰਡਨ ਦੇ ਲੱਗੇ ਇੱਥੇ ਆਣ ਕੇ ਤੇ ਮੈਨੂੰ ਮਿਲੋ ਆਣ ਕੇ ਮੈਂ ਪੁਲਿਸ ਨੂੰ ਨਾਲ ਲੈ ਕੇ ਦੋ ਬੰਦੇ ਨਾਲ ਲੈ ਕੇ ਉੱਥੇ ਗਿਆ ਵਾਂ ਮੈਂ ਉਧਰ ਨੂੰ ਚਲ ਗਿਆ ਵਾਂ ਇਹ ਘਰ ਆਣ ਕੇ ਬੈਲ ਮਾਰੀ ਇਹਨੇ ਕੁੜੀ ਨੇ ਗੇਟ ਖੋਲਿਆ ਤੇ ਉਹ ਕੁੜੀ ਨੇ ਪਿਸਤੌਲ ਹੱਥ 'ਚ ਵੇਖਿਆ ਤੇ ਉਹ ਪਿੱਛੇ ਨੂੰ ਦੌੜ ਲੱਗੀ ਤੇ ਮਗਰੋਂ ਰਾਜਪਿੰਦਰ ਤੇ ਇੱਕ ਮੁੰਡਾ ਨਾਲ ਇਹਦੇ ਹੋਰ ਆ ਪਰ ਇਹਦੇ ਫਾਦਰ ਦੀ ਵਿੱਚ ਪੂਰੀ ਇਨਵੋਲਵਮੈਂਟ ਆ ਉਹ ਇਹਨੂੰ ਜਿੰਨੇ ਮਰਜ਼ੀ ਪੁਲਿਸ ਵਾਲੇ ਫੋਨ ਕਰ ਦੇਣ ਕੁੜੀ ਦੇ ਸਰ ਹੁਣ ਤਾਂ ਡਾਕਟਰ ਸਾਹਿਬ ਹੀ ਦੱਸਣਗੇ ਅਜੇ ਤਾਂ ਖਤਰੇ 'ਚ ਹੀ ਆ ਜਿਥੇ ਅਮੋਲ ਦੀ ਕੌਰ ਨੇਮ ਦੀ ਕੁੜੀ ਹੈ ਜਿਹਨੂੰ ਦੋ ਅਕਿਊਜ਼ਡ ਜਿਹੜੇ ਬਾਈਕ ਤੇ ਆਏ ਸੀਗੇ ਬਾਈਕ ਸਵਾਰ ਸੀਗੇ ਜਿਹਨਾਂ ਵੱਲੋਂ ਕਹਿੰਦੇ ਆ ਕਿ ਸ਼ਾਰਟ ਕੀਤਾ ਗਿਆ ਇਸ ਟਾਈਮ ਉਹ ਅਮਨਦੀਪ ਹੋਸਪਿਟਲ ਐਡਮਿਟ ਹੈ ਅਤੇ ਆਪਾਂ ਵੀ ਆਰ ਇਨਵੈਸਟੀਗੇਟਿੰਗ ਦਾ ਕੇਸ ਜਿੱਦਾਂ ਦੀ ਜੋ ਵੀ ਗੱਲ ਸਾਹਮਣੇ ਆਏਗੀ ਵੀ ਸ਼ੇਅਰ ਡਿਟੇਲਸ ਵੇ ਦਿਓ ਉਹ ਵੀ ਪਤਾ ਕਰ ਰਹੇ ਵੀ ਆਰ ਚੈਕਿੰਗ ਦਾ ਕੈਮਰਾ ਮਸਲਾ ਪੁਰਾਣਾ ਇਹਨਾਂ ਦਾ ਪੁਰਾਣੀ ਰੰਗੀ ਚੱਲਦੀ ਕਿਸੇ ਦੀ ਇਹਨਾਂ ਦੇ ਪਹਿਲਾਂ ਵੀ ਐਫ ਆਈ ਆਰਸ ਵਗੈਰਾ ਹੋਈਆਂ ਹੋਈਆਂ ਪਰ ਉਹ ਇਸ ਚੀਜ਼ ਨਾਲ ਲਿੰਕ ਕਰਦੀ ਹੈ ਉਹ ਚੀਜ਼ ਕੁੜੀ ਬਾਲਗ ਨਾ ਬਾਲਗ ਕੁੜੀ ਬਾਲਗ ਬਾਲਗ ਹੁਣ ਮੈਂ ਕੰਫਰਮ ਮਾਮਲਾ ਕਿ ਦਰਜ ਕੀਤਾ ਗਿਆ ਮਾਮਲਾ 307 ਦੇ ਅੰਦਰ ਦਰਜ ਕਰ ਰਿਹਾ